ਖੋਟ ਜਾਂ ਨਹੀਂ ਟਕੀਆਂ ਸੂਰਜ ਨੂੰ ਸਭ ਕੇ ਵੇਸੇ ਤੇ ਤੇ ਬੁਝਦੀਆਂ ਬੋਝੀਆਂ ਨਹੀਂ ਟਕੀਆਂ ਔਰ ਸਭ ਬਣ ਕੇ ਸਭ ਨੂੰ ਨਿਗਲ ਗਈਆਂ ਤੇ ਇਹਦੀਆਂ ਸੋਟੀਆਂ ਨਹੀਂ ਟਕੀਆਂ ਇੱਕੀ ਫਲਕ ਤੂਲ ਪਹਾੜ ਦੀਆਂ ਤੇ ਸੜਦੀਆਂ ਚੋਟੀਆਂ ਨਹੀਂ ਟਕੀਆਂ ਬਹੁਤ ਮਿਹਰਬਾਨੀ ਸਮਝ ਸਾਹਿਬ ਕਿ ਸ਼ਾਨ ਐਡੀ ਦੇ ਪੁੱਤਰਾਂ ਦੀ ਕਿੰਨੀ ਦੱਸਾਂ ਜੇ ਕੁਨਾਨੇ ਦੇ ਮੋਢੇ ਚੜਾਇਆ ਗਿਆ ਸ਼ਾਨ ਐਡੀ ਦੇ ਪੁੱਤਰਾਂ ਦੀ ਕਿੰਨੀ ਦੱਸਾਂ ਜੇ ਕੁਨਾਨੇ ਦੇ ਮੋਢੇ ਚੜਾਇਆ ਗਿਆ ਉਸ ਮੁਹੱਬਤ ਦੀ ਵੇਖੋ ਬਾਰੀਕੀ ਜ਼ਰਾ ਕਿੰਨਾ ਸਹੀਦੇ ਨੂੰ ਲੰਮਾ ਵਧਾਇਆ ਗਿਆ ਔਰ ਕਿੰਨਾ ਸੋਹਣਾ ਉਹ ਈਦੀ ਦਾ ਜੋੜਾ ਹੋ ਸੀ ਉਹ ਜਿਹੜਾ ਅਰਸ਼ੇ ਮਰੀ ਤੋਂ ਮੰਗਾਇਆ ਗਿਆ ਉਹਨਾਂ ਬੱਚਿਆਂ ਦੀ ਸ਼ਾਨਾਂ ਨੂੰ ਸਦਕੇ ਵਜਾ ਉਹ ਜੇ ਕੋ ਜੰਨਤ ਦਾ ਵਾਰਿਸ ਬਣਾਇਆ ਗਿਆ ਔਰ ਤਵਜੋ ਉੱਥੇ ਮੁਰਕੇ ਦਾ ਕੋਈ ਨਾ ਸਹਾਰਾ ਹੋ ਸੀ ਭਾਵੇਂ ਜੁੱਤੀਆਂ ਹਜ਼ਾਰਾਂ ਸਫਾਈਆਂ ਦੇ ਸਿਰ ਉਹ ਜੰਤੀ ਟਿੱਟਾਂ ਦੀ ਹਸਰਤ ਖੁਦਾ ਦੀ ਕਸਮ ਮੋਹਰਾ ਹੈ ਵੀ ਦੇ ਹੱਥੋਂ ਲਵਾਇਆ ਤੇਰੀ ਅਕਬਰ ਜਵਾਨੀ ਤੋਂ ਸਦਕੇ ਵਜਾ ਤੇਰੀ ਅਜ਼ਮਤ ਦਾ ਝੰਡਾ ਲਹਿਰਾਇਆ ਗਿਆ ਸਮਝਦਾਰ ਲੋਕ ਬੈਠੋ ਯਾਰ ਕਿ ਤੇਰੀ ਅਕਬਰ ਜਵਾਨੀ ਤੋਂ ਸਦਕੇ ਵਜਾ ਉਹ ਤੇਰੀ ਅਜ਼ਮਤ ਦਾ ਝੰਡਾ ਲਹਿਰਾਇਆ ਗਿਆ ਉਹਨਾਂ ਭੈਣਾਂ ਨੂੰ ਅਰਮਾਨ ਕਿੰਨੇ ਹੁਸਨ ਦੇ ਹੱਥੋਂ ਮਸੇਰਾ ਬਣਾਇਆ ਗਿਆ ਔਰ ਸੋਹਣਾ ਚਿਹਰਾ ਮੁਬਾਰਕ ਮੁਬਾਰਕ ਹੋਵੀ ਤੈਨੂੰ ਸ਼ਬੀਹ ਮੁਹੰਮਦ ਬਣਾਇਆ ਗਿਆ ਉੱਥੇ ਹੱਥਾਂ ਚ ਛੁੱਟ ਜਾਵੇ ਕੌਸਰ ਗਏ ਜਦੋਂ ਮੱਛੀ ਨੂੰ ਨਾਪ ਕੇ ਹਲਾਇਆ ਗਿਆ ਉਹਨਾਂ ਹੱਥਾਂ ਨੂੰ ਹਸਰਤ ਨੇ ਸਦਕੇ ਵਜਾ ਉਹ ਜਿਹੜੇ ਸੀਨੇ ਚੋਂ ਮੱਛੀ ਕੱਢੇਂਦੇ ਰਹੇ ਉਹ ਕਿਵੇਂ ਪੁੱਤਰਾਂ ਦੀ ਲਾਸ਼ਾਂ ਤੋਂ ਸਬਰ ਹੁੰਦੇ ਅਰਬੀ ਫਰਜੀ ਅਮਨ ਸਰ ਥਕੇਂਦੇ ਰਹੇ ਅੱਛਾ ਜੀ ਇੱਕ ਫਰਕ ਵਿਖਾਣਾ ਪਿਆ ਜੀ ਦੋ ਖੂਨਾਂ ਦਾ ਤੁਸੀਂ ਵੇਖਣਾ ਇੱਕ ਹੀ ਸ਼ੇਰ ਦੇ ਵਿੱਚ ਮੈਂ ਦੋ ਖੂਨਾਂ ਦਾ ਖਿਆਲ ਪੇਸ਼ ਕਰਨ ਲੱਗਾ ਅਗਰ ਇਸ ਦੋੜੇ ਦੀ ਸਾਰੀ ਆਵਾਮ ਨੂੰ ਸਮਝ ਆ ਗਈ ਤਾਂ ਮੇਰਾ ਸੰਕੇਤ ਤੇ ਜਾਂ ਮੇਰੀ ਮਿਹਨਤ ਬਿਲਕੁਲ ਪੂਰੀ ਹੋਵੇ ਸੀ ਥੋੜ੍ਹਾ ਸੁਣਨਾ ਕਿ ਕਦੇ ਖੂਨ ਵਿੱਚ ਕਿਤਨੇ ਫਰਕ ਨਾ ਹੋਵੇ ਨਾ ਖੂਨ ਤੋਂ ਖੂਨ ਜੁਦਾ ਹੋਗਾ ਕਦੇ ਨੂਰ ਯਾਰ ਨੂਰ ਦੀ ਅੱਖੀਆਂ ਬਾਵਾ ਹਸਰਤ ਇੱਕ ਤਨਹਾ ਹੁੰਦਾ ਔਰ ਸਮਝਾਏਗੀ ਔਰ ਸਿਰ ਸਿਰ ਤੋਂ ਪਹਿਲੇ ਦੇ ਮਰਦਾ ਸਿਰ ਸਿਰ ਤੋਂ ਪਹਿਲੇ ਦੇ ਮਰਦਾ ਕਿਵੇਂ ਰੁਤਬਾ ਆਣ ਅਦਾ ਹੁੰਦਾ ਉਹ ਮੁੜ ਖੂਹ ਵਿੱਚ ਯੂਸਫ ਕੌਣ ਸਕੇਂਦਾ ਜੇ ਇੱਕ ਵਾਰ ਕੋਈ ਬਾਤ ਫਿਰ ਆ ਬੜੀ ਮਿਹਰਬਾਨੀ ਜੀ ਮਿਹਰਬਾਨੀ ਭਾਈ ਬਿੱਲਾ ਮਾਨ ਸਾਹਿਬ ਹਰੀਤ ਸਾਹਿਬ ਹਸਨ ਸਾਹਿਬ ਜਿਵੇਂ ਜਿਵੇਂ ਨਦੀਮ ਸਾਹਿਬ ਮੈਂ ਨਾਲ ਦੋਸਤ ਬਣੇ ਮੈਂ ਰਾਣੇ ਮਹਿਸੂਸ ਪਹਿਲਾ ਦੌੜਾ ਚੈੱਕ ਮੈਂ ਚੱਲਣਾ ਤੁਹਾਡੀ ਮੁਹੱਬਤ ਕਿਉਂਕਿ ਮੈਂ ਇੱਕ ਗੱਲ ਕੀਤੀ ਹੈ ਕਿ ਕੋਸ਼ਿਸ਼ ਕਰੇ ਸੋ ਕਿ ਮੇਰਾ ਦੌੜਾ ਪ੍ਰਸਤਾਵ ਕੋਸ਼ਿਸ਼ ਕਰੇ ਸੋ ਤੁਸੀਂ ਵੀ ਸੁਣਾਏ ਕਿ ਲੱਜ ਪਾਲ ਤੇ ਹਸਰਤ ਨਹੀਂ ਚਾਹੁੰਦੇ ਪਰ ਯਾਰ ਤਜਰਬੇ ਮੈਂ ਕੀਤੇ ਸਹੀ ਰਹਿਦਾ ਜੀ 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 ਜ
यार एक गल सुनो ये थोड़ा सा मैं मुकरर करना चाह पर टाइम घाटे कोई गल नहीं सरे ठीक है यार ते अगले थोड़े इस पर पकड़ी चंगे हो सके के लजपाल ते हसरत नीचा ने बड़ी याद तगर में मैं कीते कभी नीच ना पड़े बनिया ते ढाई मार तगर में मैं कीते और मतलब सबसे निमक पलीता ने दोए चार तगर में मैं कीते मैं झुक के चिट्टे नहीं कीते सौ मार तगर में मैं कीते और शबीर साहब के सच्ची पुछे का संगत बनावण दी अस सोच सही ने की थी इनके गल शबीर साहब तवज्जो करती है सच्ची पुछे का संगत बनावण दी ओ अस सोच सही नहीं की थी ओ जे तू प्यार तो हसरत कई बार इश्क है उस भूल के भी जी नहीं की थी उस भूल के भी जी नहीं की थी और शक्कर को डालो के गल हे करमान तू कर बैठा कियो लंबी मैं तशवी नहीं कीती औने आज का डांगा चाई बदे हिन्न न कुके तू जी नहीं कीती हाय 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 वाह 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 औने आज का डांगा चाई बदे हिन्न न कुके तू जी नहीं कीती और मेरा दिल हाय दिल हाय मेरा दिल हाय जेत के हर महीना हा रविंद्रा से मेरा दिल हाय जेत के हर महीना हा ते मेनू हरम तो पहले ही मार दे गई जियो जियो मेनू हरम तो पहले ही मार दे गई वो चस चाइया दाल में छोड़े आमी दुख जरम तो पहले ही मार दे गई और केरे काम हसरत लजपाल करेंगे काम करण तो पहले ही मार दिते ही इन तक के लगाया तो संग्राम के सानू मरण को पहले ही मार दिते ही जिंदाबाद जी बड़ी मेहरबानी ताड़ी तो बहुत कोई नहीं मारो तो आप के ताड़ी बच्चे बड़ी मेहरबानी क्योंकि ताड़ी ही मेरे खराब हो गई शहर की मैं पता थकते पे हूँ सवेर थी तो अगर ऐसी थकते पे हूँ तो संतरा आदमी थकते पे हूँ एक तो रब भाई इस बात ਜ਼ਰਗਰ ਰੈਕਸ਼ਾ ਲਮਾ ਫਾਗੀ ਸੂਰ ਮੁਸ਼ੈਰਾ ਉਹਨਾਂ ਦੀ ਨਜ਼ਰ ਦੋੜਾ ਕਿ ਦੀਦਾਰ ਦੀ ਸਿੱਧੀ ਆਖੀਆਂ ਨੂੰ ਜੱਟ ਦਰਸ਼ਨ ਕਰਨ ਤੋਂ ਦਿਓ ਉਹ ਦੀਦਾਰ ਦੀ ਸਿੱਧੀ ਆਖੀਆਂ ਨੂੰ ਮਿਲ ਸਰ ਜੱਟ ਦਰਸ਼ਨ ਕਰਨ ਤੋਂ ਦਿਓ ਉਹ ਜਦ ਫੀ ਪਾ ਕੇ ਜਸ ਦੇ ਆਉਂਦਾਂ ਦੇ ਇਹਨਾਂ ਬਾਈ ਵਿੱਚ ਮਰਨ ਤੋਂ ਦਿਓ ਜਿੰਦਾਬਾਦ ਜੱਫੀ ਪਾ ਕੇ ਦੱਸਦੇ ਆਉਂਦਾ ਨੇ ਇੰਨਾ ਬਾਈ ਵਿੱਚ ਮਰਨ ਦਾ ਦੇ ਹੋਆ ਔਰ ਦਿਲ ਦਿਲ ਨੂੰ ਹਸਰਤ ਫੁੱਟ ਨਾ ਸਕਦੇ ਕੀ ਬਾਤ ਦਿਲ ਦਿਲ ਉੱਤੇ ਫਰੇ ਦਾ ਦੇ ਹੋਆ ਉਹ ਮੈਂ ਜੋ ਸੱਤ ਮੇਰੀ ਹੱਥਾਂ ਨੂੰ ਧੋ ਕੇ ਆਇਆ ਜੱਟ ਮੁੱਠੀਆਂ ਫੇਰ ਦਾ ਦੇ ਹੋਆ ਜਿੰਦਾਬਾਦ ਮਲੇ ਮਲੇ ਕਰੀ ਬਾਤ ਕਰਦਾ ਹੈ ਬਹੁਤ ਅੱਛੇ ਜੱਟ ਮੁੱਠੀਆਂ ਫਰਤ ਦਾ ਦੇ ਹੋਆ ਤੁਸੀਂ ਮਾਂ ਕੋ ਦੋ ਦੋੜੇ ਚਾਰ ਮੈਂ ਬਸ ਕਰ ਲਿਆ ਲੇਕਿਨ ਜਿਹੜੇ ਦੋ ਚਾਰ ਸੁਣਾਉਣੇ ਬੋਲ ਕੇ ਸੁਣੋ ਮਜ਼ਾ ਮੈਨੂੰ ਵੀ ਆਵੇ ਸੁਣਾ ਕਿ ਉੱਚੇ ਬਖਤ ਦੇ ਯਾਦ ਚ ਮਾਰਿਆ ਤੂੰ ਨਹੀਂ ਸਾਵਨ ਸਾਹਿਬ ਤਵਜੋ ਜਦਾ ਭਿੜੇ ਤਸੀਲ ਤਾਂ ਕੁਛ ਅਵਾ ਬੰਦਾ ਤੇ ਬੰਦੇ ਵਾ ਤਾਲੀ ਹੋਣੀ ਚਾਹੀਦੀ ਹੈ ਕੋ ਤੋ ਵੈਂ ਤੇ ਸੋ ਸੋ ਤੋ ਮੈਂ ਸੋ ਮੈਂ ਇਹ ਮਾਮਲਾ ਕਰਕੇ ਤਾਂ ਐਨਾ ਸਮੇਂ ਜੋ ਤੇ
बहुत अच्छे